लाल चौंक का फेमस क्लॉक टावर। जिवें आपां लंडन घूमते पे हाँ किसी फॉरन कंट्री दे आए हुए हाँ, इतों ही अमरनाथ यात्रा की शुरुआत होंगी है जी। तो इतने जाके अमरनाथ यात्रा जी समाप्त होंगी है। उदो भी पूरा कटा के सवा लाख से Hey guys, welcome back to my channel। की हाल चाल तुहाडा सारिआं दा जी, साडे सारिआं वल्लों तुहानूं सारिआं नूं सब तो पहला प्यार भरी सति श्री अकाल। ते गाइस तुहानूं पता ही है कि आपां श्रीनगर आए होए हैं जी। श्रीनगर 2022 सीरीज चलदी पई आ, तुसीं वेख सकदे हो वर्ल्ड फेमस लाल चौंक आ, जिथे पता नहीं किन्ना क कलेश कलुश पिया पैंदा रहा है ना पिछले काफ़ी दिनों के। जिहड़ा लाल चौंक आ इह हमेशा सुरखियां दे विच रहिंदा ते हजे भी इत्थे पूरी फोर्स लगी हुई है। ते लाल चौंक जदों इत्थे ब्लास्ट होया सीगा, बिल्कुल आपां उसे जगह ते खड़े हां जिथे ब्लास्ट होया सीगा। ते हुण बई इत्थे पूरा अमनो चैन आ, तुसीं बेझिझक हो गए आ सकते हो। इंडियन आर्मी साड़ी जिहड़ी सुरक्षा दे विच बिल्कुल नौ बर नौ तैनात खड़ी आ। तो भाई अज दा साडा जिहड़ा प्लान हैगा ओह बई हैगा स्नोफॉल वेखण दा, क्योंकि दो दिन हो गए आपां नूं स्नो नहीं मिली है ना जी। जिहड़ी स्नोफॉल आ ओह गूगल प्रडिक्ट करदा पिया जी कि गुलमर्ग इत्थों 81 किलोमीटर दूर आ गुलमर्ग, तो भाई उत्थे अज स्नोफॉल हो रही आ। उत्थे जावांगे जी, पूरा गुलमर्ग एक्सप्लोर करांगे, उत्थे जो जो भी एडवेंचरस एडवेंचर एक्टिविटीज़ हुंदियां ने ओह वी तुहानूं दस्सांगे। मेरे नाल बने रहो, स्टे ट्यून्ड, वीडियो नूं प्यार दिंदे रहो, वीडियोज़ नूं लाइक ते शेयर करते रहो। तो जिहड़े मेरे भरा फस्ट टाइम वीडियो वेंदे पे आ बई ओह चैनल नूं जरूर सबसक्राइब कर दिओ। सो सब तो पहला आपां कित्थे जा रहे हां, की करन जा रहे हां, सो इह वेखण लई मेरे नाल बने रहो। सो गाइस ये रहा जी लाल चौंक का फेमस क्लॉक टावर। तो गाइस तुम वेख सकते हो हजे तक कोई भी मार्केट शॉप नहीं खुली है, थोड़े स्ट्रीट फूड वाले आए हैं, क्योंकि जिहड़ा इत्थों दा टाइमिंग आ वह हैगी है जी 10:30 पौने 11 बजे के आसपास जिहड़ी आ वह शॉप्स खुलदियां ने। सो गाइस लाल चौंक की बैक साइड से मार्केट आ, तो आप घूमते पे सी इतने चाचा जी मिले अपने। सर क्या नाम है आपका? सहदलता हुसैन चाचा मिले हैं। इन्होंने बई टोपी पाई हुई थी पठानी स्टाइल, तो मैं क्या यार ये टोपी जरूर आप लैके जानी है। सो यदा हजे मैं सैट सुट कर पता नहीं लगता पे किमें सैट करनी है, पर आप दो लै ली, एक ग्रे लै ली है तो एक कलर लिया जी, एक कलर लिया ब्राउन। सो एक ये पंजाब के फंक्शन पावे तो चाचे को याद करा आप भी कश्मीर तो कोई चीज़ लिया। इतने लाल चौंक की मार्केट के शॉपिंग करते पे सके, तो अपने सरदार जी मिले ने बजुर्ग ने। तो अंकल की ना अपना? मेरा नाम मनजीत सिंह है जी। तो अंकल ने बड़िया जबरदस्त घेंट घेंट गल की। तो अंकल तुम पिछों कितों? बारा डिस्ट्रिक्ट बारामूला। तो पंजाब च रिश्तेदार रहिंदे? मेरा माल आता पंजाब तो। अच्छा माल दुकान का पंजाब तो आता। कौन सिंह? सोन सिंह। सो ये साडे अंकल मनजीत सिंह अंकल सी। अंकल बहुत वधिया लगा तुहानूं मिल के, बहुत वधिया लगा। थैंक यू। ते कश्मीर नहीं लगता पिया भाजी, लंडन लगता पिया है। ये कोई है कोई श्रीनगर वाली फीलिंग पूरा एन वाह वेखो इदा लगता पाया जिदा जिवें आपां लंडन घूमते पे हाँ किसी फॉरन कंट्री दे विच आए हुए हाँ। तो ये भाई होया सारा तारा 370 टुटण तो बाद इंडिया दे विच होर भी काफ़ी स्टेटां दे विच इस चीज़ का विरोध होया सीगा, पर जे आपां अज इत्थे आजादी दे नाल घूमदे पए आ, जे अज आपां इत्थे बिल्कुल इस तरह घूमदे पए आ कि जिस तरह अपने पिंड हुंदा है ना, ते सारा होया तारा 370 दी बदौलत, साडे देश दे जवान साडी देश दी आर्मी CPF BSF दी बदौलत है ना। सो बई सल्यूट आ जी सारी इंडियन आर्मी नूं। बिल्कुल सामने लाल चौंक जी क्लॉक टावर। सो गाइस बड़े दिल की इच्छा सी बड़े चिरां तो कि बई उस जगह पर मैं दर्शन करके आवां बई जिथों अमरनाथ यात्रा शुरू होंदी आ ते जिथे ही समाप्त होंदी जिन्हों आपां छड़ी मुबारक कहने है ना। तो गाइस हुण मैं इत्थे पहुँच चुका जी, ये हैगा जी दशनामी अखाड़ा श्रीनगर।
ਇੱਥੇ ਚਾਰੇ ਪਾਸੇ ਸਿਕਿਉਰਿਟੀ ਲੱਗੀ ਹੋਈ ਆ। ਸਾਡੇ ਆਫੀਸਰ ਨੇ ਪਿੱਛੇ ਖੜੇ ਹੋਏ ਨੇ, ਇਹਨਾਂ ਨੂੰ ਬਹੁਤ ਆਪਾਂ ਰਿਕੁਐਸਟ ਕੀਤੀ ਆ ਅਤੇ ਫਿਰ ਉਹਦੇ ਰਿਕੁਐਸਟ ਕਰਨ ਤੋਂ ਬਾਅਦ ਸਾਨੂੰ ਅੰਦਰ ਐਂਟਰੀ ਮਿਲੀ ਆ ਜੀ। ਬਾਬਾ ਜੀ ਦਾ ਨਾਂ ਹੈਗਾ ਜੀ ਸ਼੍ਰੀ ਦੁਪਿੰਦਰ ਗਿਰੀ ਜੀ ਮਹਾਰਾਜ, ਜੋ ਕਿ ਦਸ਼ਨਾਮੀ ਅਖਾੜੇ ਦੇ ਮੇਨ ਮਹੰਤ ਨੇ। ਅਤੇ ਬਈ ਪਿੱਛੇ ਮੰਦਰ ਆ, ਭਗਵਾਨ ਸ਼ਿਵ ਦਾ ਮੰਦਰ ਆ, ਇੱਥੋਂ ਹੀ ਅਮਰਨਾਥ ਯਾਤਰਾ ਦੀ ਸ਼ੁਰੂਆਤ ਹੁੰਦੀ ਹੈ ਜੀ ਅਤੇ ਇੱਥੇ ਜਾ ਕੇ ਅਮਰਨਾਥ ਯਾਤਰਾ ਜਿਹੜੀ ਆ ਉਹ ਸਮਾਪਤ ਹੁੰਦੀ ਆ। ਮੰਦਰ ਬਾਰੇ ਤੁਹਾਨੂੰ ਮੈਂ ਦੱਸਦਾ, ਮੰਦਰ ਅਮਰੇਸ਼ਵਰ ਮਹਾਦੇਵ ਦਸ਼ਨਾਮੀ ਅਖਾੜਾ ਸ਼੍ਰੀਨਗਰ ਵਿਕਰਮੀ ਸੰਮਤ 28/62/2032 ਅਤੇ 1975 ਦੇ ਵਿੱਚ ਜਿਹੜੇ ਇੱਥੋਂ ਦੇ ਮਹਾਰਾਜਾ ਸੀਗੇ ਜੰਮੂ ਕਸ਼ਮੀਰ ਦੇ ਹਰੀ ਸਿੰਘ, ਉਹਨਾਂ ਦੇ ਜਿਹੜੇ ਪੁੱਤਰ ਸੀਗੇ ਡਾਕਟਰ ਕਰਨ ਸਿੰਘ, ਉਹਨਾਂ ਦੇ ਵੱਲੋਂ ਇਸ ਜਿਹੜਾ ਮੰਦਰ ਆ, ਇਸ ਪਵਿੱਤਰ ਮੰਦਰ ਦੀ ਜਿਹੜੀ ਆ ਉਹ ਨੀਂਹ ਰੱਖੀ ਗਈ, ਫਾਊਂਡੇਸ਼ਨ ਰੱਖੀ ਗਈ। ਸੋ ਇਹ ਆ ਜੀ ਉਹ ਮੰਦਰ ਜਿੱਥੋਂ ਅਮਰਨਾਥ ਯਾਤਰਾ ਛੜੀ ਮੁਬਾਰਕ ਸ਼ੁਰੂ ਹੁੰਦੀ ਆ ਅਤੇ ਇਸੇ ਜਗ੍ਹਾ 'ਤੇ ਆ ਕੇ ਸਮਾਪਤ ਹੋ ਜਾਂਦੀ ਹੈ ਜੀ। ਮੈਂ ਜ਼ੂਮ ਕਰਕੇ ਦੱਸਦਾ ਜੀ, ਦਰਸ਼ਨ ਕਰੋ ਦਸ਼ਨਾਮੀ ਅਖਾੜਾ ਸ਼ਿਵਲਿੰਗ ਦੇ, ਭਗਵਾਨ ਸ਼ਿਵ ਦਾ ਬਹੁਤ ਹੀ ਖੂਬਸੂਰਤ ਮੰਦਰ ਬਣਿਆ ਹੋਇਆ। ਅਤੇ ਬਈ ਮੰਦਰ ਦੇ ਬਾਹਰ ਇਸ ਤਰ੍ਹਾਂ ਦਾ ਖੂਬਸੂਰਤ ਇੱਕ ਲੋਨ ਬਣਿਆ ਹੋਇਆ ਜੀ, ਹੈ ਨਾ, ਤੁਸੀਂ ਵੇਖ ਸਕਦੇ ਹੋ ਬਿਲਕੁਲ ਸਾਹਮਣੇ ਮੰਦਰ ਆ। ਦਸ਼ਨਾਮੀ ਅਖਾੜੇ ਤੋਂ ਬਾਹਰ ਨਿਕਲਦੇ ਸਾਰ ਹੀ ਇੱਥੇ ਇੱਕ ਆਪਣੇ ਕਸ਼ਮੀਰੀ ਬਾਈ ਨੇ ਐਸੇ ਰੇਹੜੀ ਲਗਾ ਰੱਖੀ ਹੈ, ਇੱਦਾਂ ਭਰਾ ਰੇਹੜੀ ਲਾਈ ਹੋਈ ਆ। ਇਹ ਪੇਠਾ ਵਾ, ਉਹ ਭੱਲੇ ਨੇ ਦਾਲ ਲੱਡੂ, ਹੈ ਨਾ, ਉਹ ਉੱਧਰ ਜਿਹੜੇ ਆਪਾਂ ਸ਼ੱਕਰ ਭਾਰੇ ਵਗੈਰਾ, ਅਤੇ ਆਹ ਵੀ ਖੰਡ ਦੇ ਵਿੱਚ ਜਿਹੜਾ ਲੱਗਿਆ ਹੋਇਆ। ਅਤੇ ਬਾਈ ਆਹ ਚੀਜ਼ ਦੀ ਬੜੀ ਅਟਰੈਕਸ਼ਨ ਬਣੀ ਹੈ, ਇਹ ਹੈਗੇ ਨੇ ਸੰਘਾੜੇ। ਪੰਜਾਬ ਦੇ ਵਿੱਚ ਸੰਘਾੜਾ ਜਿਹੜਾ ਉਹ ਕਾਫੀ ਵੱਡੇ ਸਾਈਜ਼ ਦਾ ਹੁੰਦਾ, ਇੱਥੇ ਬਿਲਕੁਲ ਛੋਟਾ ਛੋਟਾ ਸੰਘਾੜਾ, ਗਿਰੀਆਂ ਟਾਈਪ, ਹੈ ਨਾ, ਡਰਾਈ ਫਰੂਟ ਟਾਈਪ ਹੀ ਲੱਗਦਾ ਪਿਆ। ਸੋ ਆਪਾਂ ਥੋੜ੍ਹੇ ਜਿਹੇ ਲਏ ਆ। ਓਕੇ ਬਾਈ, ਸ਼ੁਕਰੀਆ। ਥੋੜੀ ਚਟਨੀ ਜ਼ਿਆਦਾ ਲਗਾਓ, ਤਿੱਖੀ ਹੈ। ਅੱਛਾ ਸਰ, ਸਪਾਈਸੀ ਹੈ, ਚਟਨੀ ਤਿੱਖੀ ਹੈ, ਬਹੁਤ ਵਧੀਆ। ਥੋੜੀ ਹੋਰ ਦੇਖੋ, ਇਸ ਚੀਜ਼ ਕੋ ਹਮ ਕਸ਼ਮੀਰੀ ਮਸਾਲਾ ਕਹਤੇ ਹੈ, ਕਸ਼ਮੀਰੀ ਮਸਾਲਾ ਬੋਲਤੇ ਹੈ ਇਸਕੋ, ਜੇ ਜੋ ਲਿਬਾਸਾ ਮੇ ਡਾਲ ਕੇ ਸਾਰਾ ਬਣਾ ਬਣੂ ਕੇ ਦੇਤੇ ਹੈ, ਇਸਕੋ ਬੋਲਤੇ ਹੈ ਮਸਾਲਾ। ਹਾਂ ਜੀ, ਮਸਾਲਾ। ਓਕੇ, ਲੇਕਿਨ ਯਹਾਂ ਪੇ ਆ ਕੇ ਆਪਕੋ ਨਿਹਾਇਤ ਹੀ ਲਜ਼ੀਜ਼ ਲਗੇਗਾ, ਜੋ ਔਰ ਬੇਚਤੇ ਹੈ ਵੋ ਵੀ ਬੇਚਤੇ ਹੈ, ਲੇਕਿਨ ਇਤਨਾ ਮਜ਼ਾ ਨਹੀਂ ਆਏਗਾ ਜਹਾਂ ਪੇ ਆਪਨੇ ਯੇ ਖਾ ਲਿਆ, ਨਿਹਾਇਤ ਹੀ ਮਜ਼ਾ ਹੈ ਇਸਮੇ। ਸੀਰੀਅਸਲੀ ਆਪ ਦੇਖੇ, ਬਿਲਕੁਲ ਸਹੀ ਬਾਤ ਬੋਲ ਰਹੇ ਹੋ, ਬੜਾ ਹੀ ਜ਼ਬਰਦਸਤ ਬਣਾਇਆ, ਬਹੁਤ ਜ਼ਬਰਦਸਤ ਬਣਾਇਆ। ਹਾਂਜੀ ਗਾਇਸ, ਬਿਲਕੁਲ ਸਾਹਮਣੇ ਡੱਲ ਲੇਕ ਆ ਜੀ, ਦੁਬਾਰਾ ਡੱਲ ਲੇਕ ਆਏ ਹਾਂ ਲਾਲ ਚੌਂਕ ਤੋਂ ਹੋਟਲ ਤੋਂ ਐਗਜ਼ਿਟ ਹੋ ਕੇ, ਅਤੇ ਇੱਥੇ ਆਉਣ ਦਾ ਕਾਰਨ ਕੀ ਆ, ਆਪਾਂ ਜਾਣਾ ਸੀਗਾ ਗੁਲਮਰਗ, ਪਰ ਇੱਥੇ ਕਿਉਂ ਆਏ ਹਾਂ ਉਹਦਾ ਰੀਜ਼ਨ ਆ ਵਾ ਜੀ। ਸ਼ਾਮ ਨੂੰ ਬਈ ਆਹ ਜਿਹੜੀ ਜੈਕਟ ਹੈ ਨਾ ਪਿਊਮਾ, ਇਹ ਬਈ ਆ ਗਈ ਪਸੰਦ, ਕਿਉਂਕਿ ਸ਼ਾਮ ਪਾਉਂਦਾ ਬ੍ਰਾਈਟ ਬ੍ਰਾਈਟ ਕਲਰ, ਪਹਿਲਾਂ ਵੀ ਉਹਨੇ ਐਡੀਡਾਸ ਦੀ ਪਾਈ ਹੋਈ ਔਰੇਂਜ, ਕਰ ਚੱਕ। ਪੂਰੀ ਦੁਨੀਆ ਦਾ ਇਹੋ ਜਿਹਾ ਕੋਈ ਵੀ ਬ੍ਰਾਂਡ ਨਹੀਂ ਹੈਗਾ ਬਈ ਜਿਹੜਾ ਤੁਹਾਨੂੰ ਸ਼੍ਰੀਨਗਰ ਨਹੀਂ ਮਿਲੇਗਾ, ਤਗੜੇ ਤੋਂ ਤਗੜੇ ਸ਼ਹਿਰਾਂ ਨੂੰ ਮਾਤ ਦਿੰਦਾ ਹਰ ਇੱਕ ਬ੍ਰਾਂਡ, ਹਰ ਇੱਕ ਛੋਟੇ ਤੋਂ ਲੈ ਕੇ ਵੱਡੇ ਤੱਕ, ਵੱਡੀਆਂ ਵੱਡੀਆਂ ਮਾਰਕੀਟਸ ਨੇ, ਵੱਡੇ ਵੱਡੇ ਬਾਜ਼ਾਰ ਨੇ ਬਈ। ਜਿਹੜਾ ਇੱਥੇ ਇੱਕ ਬੰਦੇ ਨੇ ਦੱਸਿਆ ਵੀ ਜਿਹੜਾ ਇੱਥੇ ਸ਼ੋਰੂਮਸ ਦੇ ਵਿੱਚ ਜਿਹੜੀ ਚੀਜ਼ ਆਉਂਦੀ ਆ, ਕੱਪੜੇ ਹੋ ਗਏ, ਸ਼ੂਜ਼ ਹੋ ਗਏ, ਕੁਛ ਵੀ ਹੋ ਗਿਆ, ਹੈ ਨਾ, ਉਹ ਜਾਂ ਤਾਂ ਸਭ ਤੋਂ ਪਹਿਲਾਂ ਬੰਬੇ ਆਉਂਦੇ ਆ ਅਤੇ ਜਾਂ ਸਭ ਤੋਂ ਪਹਿਲਾਂ ਕਸ਼ਮੀਰ ਆਉਂਦੇ ਆ। ਲਓ ਜੀ, ਸ਼ਾਮ ਨੇ ਪਾ ਲਈ ਇਹ ਜੈਕਟ, ਕੀ ਹੈਪੀ ਕੀ ਕਿਹਾ ਤੂੰ? ਡਿਫਰੈਂਟ ਲੱਗਣ ਦਿਆ ਬਿਲਕੁਲ, ਪੈਰਟ ਮੈਨ ਬਣਿਆ, ਪੈਰਟ ਮੈਨ। ਤੇ ਬਾਈ ਹੁਣ ਅਸੀਂ ਆ ਗਏ ਹਾਂ ਜੀ ਕ੍ਰਿਸ਼ਨਾ ਵੈਸ਼ਨੋ ਭੋਜਨਾਲੇ, ਸ਼੍ਰੀਨਗਰ ਦਾ ਵੈਸ਼ਨੋ ਢਾਬਾ ਵਾ ਜੀ ਅਤੇ ਵਰਲਡ ਫੇਮਸ ਆ ਕ੍ਰਿਸ਼ਨਾ ਭੋਜਨਾਲੇ ਜੀ। ਇਹ ਹੈਗਾ ਗੁਲਮਰਗ ਰੋਡ ਦੇ ਉੱਪਰ, ਆ ਜਾਓ ਬਾਹਰ। ਇਹ ਹੈਗਾ ਜੀ ਕ੍ਰਿਸ਼ਨਾ ਵੈਸ਼ਨੋ ਢਾਬੇ ਦਾ ਮੈਨਿਊ, ਸਾਊਥ ਇੰਡੀਅਨ, ਪੰਜਾਬੀ, ਚਾਈਨੀਜ਼, ਅਤੇ ਇੱਧਰਲੇ ਪਾਸੇ ਆ ਗਏ ਜੀ ਪਨੀਰ ਦੀਆਂ ਡਿਸ਼ਿਜ਼ ਨੇ, ਵੈਜੀਟੇਬਲਸ, ਦਾਲ, ਸਲਾਦ, ਰਾਇਤਾ, ਸਾਊਥ ਇੰਡੀਅਨ, ਚਾਈਨੀਜ਼, ਰਾਈਸ ਐਂਡ ਪੁਲਾਓ ਅਤੇ ਤੰਦੂਰੀ ਰੋਟੀ। ਇੱਧਰ ਆ ਗਏ ਨੇ ਜੀ ਆਲੂ ਪਿਆਜ ਦੇ ਪਰੌਂਠੇ, ਅਤੇ ਇੱਧਰ ਬਾਈ ਪੂਰੀ ਚਨੇ, ਸ਼ਾਮ ਨੂੰ ਵੀ ਪੂਰੀ ਚਨੇ, ਅਲਟੀਮੇਟ ਬਾਈ ਅਲਟੀਮੇਟ। ਚਲੋ ਕਰੋ ਯਾਰ ਬ੍ਰੇਕਫਾਸਟ, ਨਿਕਲੀ ਫਿਰ। ਇਸੇ ਤਰ੍ਹਾਂ ਰਸ਼ ਇੱਥੇ ਪਿਆ ਰਹਿੰਦਾ ਜੀ ਹਰ ਵੇਲੇ, ਸਾਹਮਣੇ ਲੱਗੀ ਹੋਈ ਜੀ ਆਪਣੀ ਕਾਰ, ਚਲੋ ਬੈਠਦੇ ਹਾਂ ਅਤੇ ਨਿਕਲਦੇ ਹਾਂ ਆਪਣੀ ਮੰਜ਼ਿਲ ਵੱਲ। ਸਭ ਤੋਂ ਪਹਿਲੀ ਵਾਰੀ ਹੈ ਸ਼ਾਮ ਦੀ ਇਹ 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 ਇਹ